साइकिल से उत्ते पिया ते देरा हो गया ते पिछे पुलिस वाले सीगे तो आर्मी सीगी जी आर्मी वाले कहंदे ओ बाबा जी पिछे लुट लिया है गया तो तुसी इन्हों बिठाओ बीबिया नू ते साडे कोल बिठाओ ते तुसी काफले ना मिलो। अच्छा पिछे रह गया सी ना साडा। उन्हां विच्चों एक बुजुर्ग सीगा फुक्की उहदे हाथ विच वी सीगी और वो भी आ गया तो वो कहिंदा कोई ना मारियो कोई ना पूछ लैन दिओ। अच्छा तो अमर सिंह ने गल कीती भई असीं तां आप मरे हुए हैं ने असीं तां पिंड नूं जा रहे सीगे आ कलाली पिंड हैगा तो इत्थे जा रहे सीगे असीं किसी का की बिगाड़ना हैगा असीं तो आप मरे हुए हैं तो वो कहिंदे कुछ ना आखियो इसनों कुछ ना आखियो जान दिओ। मैं जाया जी मोहाली फेज़ 9 विच। मेरे आउन दा मकसद जिहड़े बजुर्ग मेरे सामने बैठे ने इन्हां दी जिंदगी दी कहानी नूं रिकॉर्ड करना है। बड़े लोग जिंदगी जिउंदे ने ते दुनिया तो चले जांदे ने पर कुछ लोग हुंदे ने जिहड़े जिंदगी नूं बड़े गौर नाल वेखदे आ महसूस करदे आ ते शब्दां जां चित्रां दी शक्ल दे विच दुनिया के सामने रख जाते हैं। सूबेदार मेजर निरंजन सिंह भी उन्हों ने जिन्होंने भरपूर जिंदगी जीव्या माणिया फौज च रहे जंगा युद्धा से हिस्सा लिया पाकिस्तान के बोरी मंडी के नेड़े इन्हों का जन्म होया 47 ने इन्हों उधर उजाड़ के इधर लै आता भावें कि हुशियारपुरी ने यह हुशियारपुर के भी हरियाणा इलाका जोड़ा बहुत पढ़िया लिखा और संगीत विच ते आर्ट से बहुत अगे है पर ये कुछ कारण रहे होणगे कि इन्होंने मालवे नूं चुन लिया। पाकिस्तान जदों आए ये मुड़ के अपने दुआबे नहीं आए इन्होंने मालवा बैल्ट नूं चुनिया। वो सारी कहानी असीं इन्हां दी रिकॉर्ड करनी आ भी की कारण सी अज कल ये मोहाली रह रहे हैं ते इन्हां दी किताब मेरे हत्थां विच है आप बीती एक सैनिक दी। असीं पुछांगे कि इन्हां ने कुछ 47 बारे भी लिखिया कि नहीं लिखिया वो सारियां गल्लां करांगे। लो जी करदे आं गलबात सूबेदार मेजर निरंजन सिंह पट्टी जी नाल। सति श्री अकाल जी। सति श्री अकाल। बजुर्ग कित्थों उठ के बार च गए सी वो किहड़ा पिंड सी किहड़ा इलाका सी कदों गए कौन गया ये सारी गल दसो जी। मेरे फादर जिहड़े है ये आर्मी तो नहीं सन लेकिन उत्थे गुजारा करते अपने खेतीबाड़ी करके। खेतीबाड़ी का मेन धंधा यही है कि खेतीबाड़ी भी टॉप दी करते। अच्छा एक बार की गल है जी। हाँ नहीं मैं बार तो थोड़ा जहा पिछे जाना पहला वो पिंड जिथों उठ के गए सी तुहाडे दादा जी जां तुहाडे पिता जी ये मैं पता नहीं। ये तुहाडा जद्दी पिंड कि जद्दी पिंड उ है कैप्टन भगवान सिंह जिथे के हुए ने अबोवाल। अबोवाल ठीक है जी। ये हरियाणे के नेड़े हुशियारपुर जिले च हरियाणा पुंगा। हरियाणा पुंगा पुंगे एक मील मतलब कि एक किलोमीटर के करीब वैसट साइड में अबोवाल पिंड है। अबोवाल ठीक है जी। तो उत्थे कैजुअली बचपन विच मैं जरूर गया लेकिन रह उत्थे ने जी
और स्टोरी जिहड़ी हैगी है ये मतलब कि मैनू ये पता नहीं कि क्यों साडे प्यो दादे उतों निकले जी बाप साडा क्योंकि साडा जो पिंड है वो मानो के साड़ी सिस्टर्स भी ब्याही है और मानो के दे कोले पिंड हैगा बाद विच वो भी मोगे आ गए जी। तो नानके मेरे मेरे बाद फादर की शादी जड़ी है ये मालवेच हुई है मालवेच हुई है अच्छा ठीक है इस बाद उत्थे जगह सी साड़ी उस जगह विच असी आ गए हाँ जी जी इहदा मतलब ये होया कि तुहाडे बजुर्ग सीधे बार च नहीं गए पहला मालवे च गए आ नहीं हाँ जी मालवे च साडे मेरे नानके है नानके सी तुहाडे ठीक है जी मेरे फादर की शादी जिहड़ी है वो मालवे च हुई मालवे च हुई ठीक है जी ते तुहाडा हुण दसो जी तुहाडा उधर चक किहड़ा सीगा बार दे विच चक नंबर 251 EB गगो रेट गगो साना डाकखाना सीगा और तहसील पाकपटन जी डिस्ट्रिक्ट मंटगोरी हाँ ठीक है बूरे वाला सातों अलग सीगा वो तकरीबन 9 to 6, 15 किलोमीटर दूर सीगा बूरे वाला जी जी वो मुल्तान दे जिले च पैंदा सी अच्छा बूरे वाला मुल्तान च सी हाँ तड़ा मिंटगोरी ठीक मिंटगोरी ते जो पार्टीशन हुई तुहाडी उम्र किन्नी सी उदों मैं 10वीं क्लास पढ़दा सीगा जी और इस सन 1931 दा जन्म है मेरा जी तुसी हिसाब लाओ ठीक है जी ते थोड़ा जिहा उस पिंड बारे उस चक बारे दसो 251 EV जिहड़ा सीगा उहदे विच किहड़े किहड़े पिंडां तों जाके लोग बसे सी इधरों ये तो पता नहीं कितों कितों दे आए सीगे लेकिन फौजियां दा पिंड सीगा अच्छा वो फौजियां दा पिंड सीगा और जिहड़े मेरे फादर सीगे वो उन्हां दीआं जमीनां जिहड़ी हैगीआं वो वाहुंदे हुंदे सीगे जी मतलब वो फौजियां दे किहड़े पिंड सी पिछे ये नहीं पता नहीं ये नहीं पता कुछ ना चेते आ जिदा लंबड़दार हुंदे आ कोई जैलदार उन्हां दे नाम दस दो खडूरिया चक नंबर 251 दे लंबड़दार सीगे साडे अच्छा उन्हां दा नाम ही खडूरिया सी हाँ खडूरिया अल हो गई अल हाँ अल हो इहदा मतलब तुहाडा चक हो सकदा अमृतसरियां दा होवे हाँ खडूर साहब तो गए होण खडूर हो सकता हाँ जी खडूरिया सी एक होर जी तो सूबेदार मतलब है कि कुछ होर नाम जेडे गुरदित सिंह जी और सूबा सिंह हौलदार और अतर सिंह और बिगल मेजर उन्होंने बिगल मेजर ही कहते थे सन एक्चुअली ना तो पता नहीं जी ठीक ते मुसलमान भी सी कुछ परिवार उठ दो परिवार मुसलमान दे सी की नाम सी उन्होंने उन्होंने यासीन मलिक और नथू राम नथू चलो राम नहीं होना अल्लाह नथू अल्लाह बख्श हाँ जी अल्लाह बख्श अल्लाह बख्श उन्हें लड़का सी नथू का मतलब नथू कथू ही कहते चल असी ना आए तो नथू का लड़का अल्लाह बख्श सी गया वो चौकीदार होने के बावजूद भी पढ़िया लिखिया सीगा वो रोज सानू पहली दूजी पढ़ाउंदा हुंदा सी अच्छा उस तो बाद फिर स्कूल बन गया चौथी तक दा तो सरकारी जिहड़े टीचर
ਉਹ ਆ ਗਏ ਪਹਿਲਾਂ ਉਹ ਪੜ੍ਹਾਉਂਦਾ ਸੀ ਜੀ ਹਾਂ ਉਹ ਪੜ੍ਹਾਉਂਦਾ ਸੀ ਕਮਾਲ ਅੱਛਾ ਸਕੂਲ ਜਿਹੜਾ ਬਣਿਆ 251 ਈ ਬੀ 'ਚ ਉਹ ਤੁਹਾਡੀ ਹੋਸ਼ 'ਚ ਬਣਿਆ ਜੀ ਹਾਂ ਹੋਸ਼ 'ਚ ਬਣਿਆ ਨਹੀਂ ਐਕਚੁਲੀ ਤਾਂ ਉਹ ਬਿਲਡਿੰਗ ਪੁਰਾਣੀ ਸੀਗੀ ਅਤੇ ਉਹ ਯੂਜ਼ ਕੀਤਾ ਗਿਆ ਉਸਨੂੰ ਅੱਛਾ ਸਰਾਂ ਜਿਵੇਂ ਹੁੰਦੀ ਹੈਗੀ ਜੀ ਠੀਕ ਅਤੇ ਤੁਸੀਂ ਪਹਿਲੀ ਤੋਂ ਲੈ ਕੇ ਚੌਥੀ ਤੱਕ ਆਪਣੇ ਚੱਕ ਵਿੱਚ ਪੜ੍ਹੇ ਹਾਂ ਅੱਛਾ ਪਹਿਲੀ ਤੋਂ ਲੈ ਕੇ ਚੌਥੀ 'ਚ ਅੱਛਾ ਕਿਹੜੀ ਚੌਥੀ ਪਾਸ ਕੀਤੀ ਉੱਥੇ ਕੀਤੀ ਟੀਚਰ ਕੌਣ ਸੀ ਤੁਹਾਡੇ ਟੀਚਰ ਸਾਡੇ ਉਦੋਂ ਮੈਨੂੰ ਨਾਂ ਭੁੱਲ ਗਿਆ ਹੈਗਾ ਮੁਸਲਮਾਨ ਸੀਗਾ ਜੀ ਨਾਂ ਯਾਦ ਨਹੀਂ ਠੀਕ ਠੀਕ ਹੈ ਜੀ ਕਿੰਨੇ ਟੀਚਰ ਹੁੰਦੇ ਸੀਗੇ ਜੀ ਦੋ ਟੀਚਰ ਸੀਗੇ ਬਸ ਜੀ ਤੁਹਾਡੇ ਨਾਲ ਲੜਕੀਆਂ ਤਾਂ ਨਹੀਂ ਪੜ੍ਹਦੀਆਂ ਹੋਣੀਆਂ ਉਦੋਂ ਨਹੀਂ ਲੜਕੀਆਂ ਦਾ ਉਦੋਂ ਰਿਵਾਜ਼ ਹੀ ਨਹੀਂ ਸੀ ਪੜ੍ਹਨ ਦਾ ਔਰ ਤੁਹਾਡੇ ਚੱਕਦੇ ਸੀ ਸਾਰੇ ਤੁਹਾਡੇ ਨਾਲ ਪੜ੍ਹਨ ਵਾਲੇ ਹਾਂ ਕੋਈ ਨੇੜੇ ਤੇੜੇ ਦੇ ਚੱਕ ਜਿਹੜੇ ਆ ਉਹ ਨਹੀਂ ਅੱਛਾ ਨਾਲ ਨਾਲ ਪੜ੍ਹਨ ਵਾਲਿਆਂ ਦੇ ਨਾਮ ਯਾਦ ਹੈ ਜੀ ਹਾਂ ਉਹ ਵੀ ਦੱਸ ਦਿਓ ਹਰੀਆ ਹਰੀ ਹਰੀ ਸਿੰਘ ਜੀ ਔਰ ਯਾਦ ਨਹੀਂ ਆ ਰਿਹਾ ਭੁੱਲ ਜਾਂਦੇ ਠੀਕ ਹੈ ਮਤਲਬ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਉਦੋਂ ਸਕੂਲਾਂ ਦਾ ਸਕੂਲਾਂ ਦਾ ਮਾਹੌਲ ਠੀਕ ਸੀਗਾ ਮੈਂ ਜਦੋਂ ਕਿ ਅੱਲਾ ਬਖਸ਼ ਪੜ੍ਹਾਉਂਦਾ ਹੁੰਦਾ ਸੀਗਾ ਦਿੱਤੂਰਾ ਦਾ ਬੇਟਾ ਅੱਲਾ ਬਖਸ਼ ਸੀਗਾ ਜੀ ਤਾਂ ਉਹ ਪੜ੍ਹਾਉਂਦਾ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਵਿੱਚ ਫਿਰ ਟੀਚਰ ਆ ਗਏ ਤੋ ਡਰਾਮੇ ਡਰੂਮੇ ਹੁੰਦੇ ਸੀਗੇ ਅੱਛਾ ਡਰਾਮੇ ਵਾਸਤੇ ਜੀ ਸਟੇਜ ਬਣਾਇਆ ਜਾਂਦਾ ਸੀਗਾ ਡਰਾਮਾ ਕਰ ਲਈ ਮੈਨੂੰ ਵੀ ਪਾਰਟ ਅੱਛਾ ਮੇਰਾ ਵੀ ਪਾਰਟ ਹੁੰਦਾ ਜੀ ਠੀਕ ਹੈ ਮਤਲਬ ਤੁਹਾਡੇ ਚੱਕ ਦੇ ਵਿੱਚ ਕੋਈ ਲੜਾਈ ਝਗੜਾ ਤਾਂ ਨਹੀਂ ਹੁੰਦਾ ਸੀ ਕਦੀ ਕੋਈ ਲੜਾਈ ਝਗੜਾ ਕੋਈ ਨਹੀਂ ਕਦੀ ਨਹੀਂ ਹੋਇਆ ਤੁਹਾਡੀ ਕੋਈ ਉਹ ਜਿਹੜੇ ਮੁਸਲਮਾਨਾਂ ਦੇ ਦੋ ਘਰ ਸੀ ਉਹ ਕੀ ਕੰਮ ਕਾਰ ਕੀ ਕਰਦੇ ਸੀ ਉਹ ਜਿੱਦਾਂ ਉਹਨਾਂ ਦਾ ਉਹ ਵੀ ਖੇਤੀਬਾੜੀ ਦਾ ਕੰਮ ਕਰਦੇ ਠੀਕ ਕੋਈ ਖਾਸ ਯਾਦ ਉਸ ਚੱਕ ਦੀ ਜਿਹੜੀ ਕਦੀ ਨਾ ਭੁੱਲਦੀ ਹੋਵੇ ਗੁਰਪੁਰਬ ਮਨਾਉਂਦੇ ਸੀਗੇ ਜੀ ਔਰ ਕਵਿਤਾਵਾਂ ਪੜ੍ਹਦੇ ਹੁੰਦੇ ਸੀਗੇ ਮੈਂ ਵੀ ਕਵਿਤਾ ਪੜ੍ਹਦਾ ਹੁੰਦਾ ਸੀਗਾ ਅੱਛਾ ਜੀ ਬਚਪਨ 'ਚ ਆਪਣੀਆਂ ਬਣਾਈਆਂ ਅੱਛਾ ਆਪਣੀਆਂ ਬਣਾਈਆਂ ਆਪਣੀਆਂ ਬਣਾਈਆਂ ਵਾਹ ਜੀ ਵਾਹ ਕੋਈ ਯਾਦ ਆ ਹੁਣ ਜਿਹੜੀ ਤੁਸੀਂ ਉਸ ਵੇਲੇ ਉਸ ਉਮਰ 'ਚ ਨਹੀਂ ਯਾਦ ਅਤੇ ਜਿਹੜੀ ਉਸ ਵੇਲੇ ਮੋਰਨਿੰਗ ਅਸੈਂਬਲੀ ਦੇ ਵਿੱਚ ਪ੍ਰੇਅਰ ਹੁੰਦੀ ਸੀਗੀ ਉਹਦੇ ਕੋਈ ਬੋਲ ਯਾਦ ਨੇ ਪ੍ਰੇਅਰ ਹੁੰਦੀ ਨਹੀਂ ਸੀਗੀ ਅੱਛਾ ਜੀ ਨਹੀਂ ਪ੍ਰੇਅਰ ਨਹੀਂ ਕਦੇ ਵੀ ਹੁੰਦੀ ਸੀ ਪ੍ਰੇਅਰ ਕਦੇ ਵੀ ਨਹੀਂ ਹੋਈ ਅੱਛਾ ਅੱਛਾ ਹੁਣ ਹੁਣ ਚੱਲਿਆ ਪ੍ਰੇਅਰ ਠੀਕ ਹੈ ਜੀ ਅਤੇ ਨੇੜੇ ਤੇੜੇ ਦੇ ਕਿਹੜੇ ਕਿਹੜੇ ਪਿੰਡ ਤੁਸੀਂ ਵੇਖੇ ਜਾਂ ਸ਼ਹਿਰ ਦੇਖੋ 243 ਈਸਟ ਵਿੱਚ ਸੀਗਾ 269 ਵੈਸਟ ਸੀਗਾ ਦੋਨਾਂ ਪਾਸੇ ਸਾਡੇ ਰਾਜਵਾਹ ਸੀਗੇ ਔਰ ਖੇਤੀਬਾੜੀ ਵਾਸਤੇ ਖਾਲੇ ਸੀਗੇ ਔਰ ਉਸ ਤੋਂ ਬਾਅਦ ਵਿੱਚ ਵੈਸਟ ਸਾਈਡ ਸਾਈਡ 'ਤੇ 255 ਸੀਗਾ ਜੀ ਨੌਰਥ ਸਾਈਡ 'ਤੇ 249 ਔਰ ਗੱਗੋਂ ਹਾਂਜੀ ਔਰ 269 ਪਿੰਡ 'ਤੇ ਸਾਊਥ ਸਾਈਡ 'ਤੇ 269 ਸੀਗਾ ਉੱਥੇ ਸੀ ਪੰਜ ਚੌਥੀ ਕਲਾਸ ਤੋਂ ਬਾਅਦ ਉੱਥੇ ਪੜ੍ਹਦੇ ਹੁੰਦੇ ਸੀ 269 ਵਿੱਚ ਗਏ ਤੁਸੀਂ 269 'ਚ ਅੱਛਾ ਪੰਜਵੀਂ 'ਚ ਤੁਸੀਂ ਉੱਥੇ ਚਲੇ ਗਏ ਉਸ ਤੋਂ ਬਾਅਦ ਉੱਥੇ ਚਲੇ ਗਏ ਅੱਛਾ ਉਹ ਸਕੂਲ ਦੇ ਟੀਚਰ ਤੁਹਾਨੂੰ ਯਾਦ ਹੋਣੇ ਆ ਕਿਉਂਕਿ ਤੁਸੀਂ ਵੱਡੇ ਹੋ ਗਏ ਹਾਂ ਵਿਸਾਖੀ ਰਾਮ ਜੀ ਔਰ
ਹੋਰ ਮੈਨੂੰ ਯਾਦ ਨਹੀਂ। ਚਲੋ ਅਤੇ ਉੱਥੇ ਮੇਰਾ ਖਿਆਲ 269 ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਸੀ ਉਹ ਕਾਫੀ ਪਿੰਡਾਂ ਦੇ ਆਉਂਦੇ ਹੋਣੇ। ਹਾਂ ਉੱਥੇ ਕਾਫੀ, ਕਿਉਂਕਿ ਉਦੋਂ ਮਿਡਲ ਸਕੂਲ ਸੀਗਾ, ਉਹ ਹਾਈ ਸਕੂਲ ਬਾਅਦ ਵਿੱਚ ਬਣ ਗਿਆ ਸੀ, ਹਾਈ ਸਕੂਲ ਸੀਗਾ। ਔਰ ਉਸ ਪਿੰਡ ਵਿੱਚ ਸੜਕ ਵੀ ਜਾਂਦੀ ਸੀ ਪੱਕੀ ਬੂਰੇ ਵਾਲੇ ਤੋਂ। ਜੀ ਬੂਰੇ ਵਾਲਾ ਮਾਣਾ ਮਾਣਾ, ਅਤੇ ਉਹ ਇਸ ਵਾਸਤੇ ਕਾਫੀ ਮਸ਼ਹੂਰ ਸੀਗਾ ਜੀ ਉਹ ਪਿੰਡ। ਅੱਛਾ, ਜਿਹੜੇ 269 'ਚ ਤੁਹਾਡੇ ਨਾਲ ਪੜ੍ਹਦੇ ਸੀਗੇ, ਹਾਂ, ਪੰਜਵੀਂ ਛੇਵੀਂ ਸੱਤਵੀਂ ਅੱਠਵੀਂ ਨੌਵੀਂ ਦਸਵੀਂ ਤੱਕ ਤੁਸੀਂ ਉੱਥੇ ਪੜ੍ਹੇ? ਹਾਂ ਦਸਵੀਂ ਤੱਕ। ਅਤੇ ਉਹਨਾਂ ਦੇ ਨਾਮ ਦੱਸੋ ਜੀ। ਉਹਨਾਂ ਦੇ ਨਾਂ ਇੱਕ ਤਾਂ 267 ਪਿੰਡ ਦਾ ਸੀਗਾ ਗੁਰਇਕਬਾਲ ਸਿੰਘ। ਗੁਰਇਕਬਾਲ, ਠੀਕ ਹੈ ਜੀ। ਅਤੇ ਜੱਗੀ ਸੀਗਾ ਇੱਕ ਜਗਤ ਸਿੰਘ। ਜਗਤ ਸਿੰਘ, ਠੀਕ। ਹਾਂ ਜੱਗੀ, ਉਹਨੂੰ ਜੱਗੀ ਦੇ ਕੇ ਕਹਿੰਦੇ ਸੀ। ਔਰ ਗੁਰਪ੍ਰਸ਼ਾਦ ਲਾਲਾ ਵਿਸਾਖੀ ਰਾਮ ਦਾ ਲੜਕਾ ਸੀਗਾ, ਵਿਸਾਖੀ ਰਾਮ ਸਾਡਾ ਟੀਚਰ ਸੀਗਾ। ਅੱਛਾ ਜੀ। ਔਰ ਉਹਦਾ ਲੜਕਾ ਗੁਰਪ੍ਰਸ਼ਾਦ, ਉਹ ਵੀ ਸਾਡੀ ਕਲਾਸ 'ਚ ਸੀ ਜੀ। ਉਹ ਪਿੰਡ 'ਚੋਂ ਹੀ, ਕਿਸੇ ਪਿੰਡ 'ਚੋਂ ਆਉਂਦੇ ਸੀਗੇ। ਕੋਈ ਮੁਸਲਮਾਨਾਂ ਦੇ ਬੱਚੇ ਵੀ ਪੜ੍ਹਦੇ ਸੀ ਤੁਹਾਡੇ ਨਾਲ? ਹਾਂ ਮੁਸਲਮਾਨਾਂ ਦੇ ਬੱਚੇ। ਉਹਨਾਂ ਦੇ ਵੀ ਨਾਮ ਦੱਸੋ ਜੀ। ਉਹਨਾਂ ਦੇ ਨਾਂ ਤਾਂ ਮੈਨੂੰ ਯਾਦ ਨਹੀਂ। ਵੈਸੇ ਕਿਹੜੇ ਕਿਹੜੇ ਚੱਕ ਤੋਂ ਆਉਂਦੇ ਸੀ ਉਹ? ਇਹ ਵੀ ਪਤਾ ਨਹੀਂ, ਮੈਨੂੰ ਯਾਦ ਨਹੀਂ। ਅੱਛਾ, ਜਿਹੜੇ ਤੁਸੀਂ ਨਾਮ ਦੱਸੇ ਕੁਝ, ਗੁਰਪ੍ਰਸਾਦ ਜਾਂ ਹੋਰ ਜਗਤ ਸਿੰਘ, ਜੱਗਾ, ਇਹ ਤੁਹਾਨੂੰ ਜ਼ਿੰਦਗੀ 'ਚ ਮੁੜ ਕੇ ਕਦੀ ਮਿਲੇ ਕਿਸੇ ਮੋੜ 'ਤੇ? ਹਾਂ ਮਿਲੇ ਹੈ। ਦੇਖੋ ਇੱਕ ਮੇਰਾ ਫਰੈਂਡ ਸੀਗਾ, ਤਾਂ ਉਹ ਯਾਦ ਬਖੀ ਹੋਗਾ ਕੀ ਨਾ। ਕੋਈ ਨਹੀਂ ਕੋਈ ਨਹੀਂ, ਯਾਦ ਤੁਸੀਂ ਯਾਦ ਕਰੋ, ਕੋਈ ਚੱਕਰ ਨਹੀਂ। ਗੁਰਪ੍ਰਸ਼ਾਦ ਜਿਹੜਾ ਸੀਗਾ ਉਹ ਟੀਚਰ ਦਾ ਲੜਕਾ ਸੀਗਾ ਜੀ। ਅਤੇ ਮੁਸਲਮਾਨਾਂ ਦੇ ਨਾਂ ਨਹੀਂ ਯਾਦ ਰਹੇ? ਯਾਦ, ਠੀਕ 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 ਜੀ। ਅਤੇ ਜਦੋਂ ਫਿਰ ਪਾਰਟੀਸ਼ਨ ਹੋਈ, ਤੁਸੀਂ 269 ਦੇ ਵਿੱਚ ਦਸਵੀਂ ਜਮਾਤ 'ਚ ਪੜ੍ਹਦੇ ਸੀ, ਪੇਪਰ ਦਿੱਤੇ ਸੀ ਕਿ ਪੇਪਰ ਹੋਣੇ ਸੀ ਉਦੋਂ? ਨਹੀਂ, ਦਸਵੀਂ ਦਾ ਪੇਪਰ ਮੈਂ ਇੱਧਰ ਆਣ ਕੇ ਇੱਧਰ ਅਗਲੇ ਸਾਲ ਦਿੱਤੇ, ਅਗਲੇ ਸਾਲ 48 'ਚ ਜੀ। ਅਤੇ ਤੁਹਾਨੂੰ ਫਿਰ ਉਸ ਵੇਲੇ ਜਿਹੜੇ ਉਹ ਹਾਲਾਤ ਬਦਲੇ ਜਾਂ ਵਿਗੜੇ, ਹਵਾ ਬਦਲੀ, ਲੋਕਾਂ ਦੀਆਂ ਨਜ਼ਰਾਂ ਬਦਲੀਆਂ, ਉਹ ਕੀ ਤੁਸੀਂ ਮਹਿਸੂਸ ਕੀਤਾ ਉਦੋਂ ਹਵਾ 'ਚੋਂ ਕੀ ਹੋਇਆ? ਦੇਖੋ 8-10 ਦਿਨ ਪਹਿਲੇ ਤੱਕ ਸਾਰੀਆਂ ਚੀਜ਼ਾਂ ਤਾਂ ਪਤਾ ਲੱਗਦਾ ਹੁੰਦਾ ਸੀਗਾ, ਰੇਡੀਓ 'ਤੇ ਵੀ ਔਰ ਅਖਬਾਰਾਂ 'ਚ ਵੀ ਜੀ ਜੀ। ਸੰਨ 47 ਤੋਂ 15 ਅਗਸਤ ਤੋਂ ਇੱਕ ਹਫ਼ਤਾ 10 ਦਿਨ ਪਹਿਲੇ ਹੀ ਸਭ ਕੁਛ ਬੰਦ ਹੋ ਗਿਆ। ਔਰ ਉਸ ਵਕਤ ਜੋ ਅਫਵਾਹਾਂ ਸੁਣਦੇ ਸੀਗੇ, ਅਫਵਾਹ ਮੈਂ ਇਸ ਵਾਸਤੇ ਕਹਿੰਦਾ ਕਿ ਸੱਚੀ ਗੱਲ ਨਹੀਂ ਸੀ ਕੋਈ ਦੱਸਦਾ, ਠੀਕ ਹੈ। ਅਤੇ ਉਹ ਇੱਧਰੋਂ ਜੋ ਮੁਲਕ ਜਾਂਦੀਆਂ ਜਨਾਨੀਆਂ, ਇੱਕ ਦਿਨ ਦੋ ਤਿੰਨ ਦਿਨ ਪਹਿਲੇ ਸਾਡੇ ਆਉਣ ਤੋਂ ਉਹ ਜਨਾਨੀਆਂ ਦੇ ਛਾਤੀਆਂ ਵੱਡੀਆਂ ਹੋਈਆਂ ਸੀਗੀਆਂ। ਉਹ ਤੁਹਾਡੇ ਚੱਕ 'ਚ ਆਈਆਂ? ਉਹ ਚੱਕ ਵਿੱਚ ਆਈਆਂ ਔਰ ਉਹ ਪਾਸ ਆਨ ਕੀਤਾ, ਮਤਲਬ ਅਗਲੇ ਪਿੰਡ। ਅਗਲਾ ਪਿੰਡ ਜਿਹੜਾ ਸੀਗਾ ਉਹ ਮੁਸਲਮਾਨਾਂ ਦਾ ਸੀਗਾ, ਔਰ ਉੱਥੇ ਜਾ ਕੇ ਵੀ ਉਸਨੇ ਬੋਲਿਆ ਹੋਏਗਾ ਅਤੇ ਉਹ ਦੁਸ਼ਮਣੀ ਜਿਹੜੀ ਹੈਗੀ ਹੈ ਉਹ ਪੈ ਗਈ। ਉਹ ਅਗਲਾ ਚੱਕ ਕੀ ਸੀ, ਕੀ ਨੰਬਰ ਸੀ ਉਹਦਾ ਅਗਲੇ ਚੱਕ ਦਾ, ਜਿਹੜਾ ਮੁਸਲਮਾਨਾਂ ਦਾ ਚੱਕ ਸੀ? 271 ਜੀ ਜੀ, 271, ਠੀਕ ਹੈ ਜੀ, ਠੀਕ ਹੈ। ਅੱਛਾ, ਉਹ ਲੱਗ ਗਈਆਂ, ਕਈ ਔਰਤਾਂ ਸੀ ਜਾਂ ਇੱਕ ਔਰਤ ਸੀ? ਦੋ ਔਰਤਾਂ ਸੀਗੀਆਂ ਜਿਹਨਾਂ 'ਚੋਂ ਇੱਕ ਦੀ ਛਾਤੀਆਂ, ਮਤਲਬ ਕਿ ਦੇਖੀਆਂ ਤਾਂ ਵੀ ਨਹੀਂ ਹੈ ਅਤੇ ਲੇਕਿਨ
ਉਹ ਦੱਸਦੇ ਹੈ ਕਿ ਉਹ ਵੱਡੀਆਂ ਹੋਈਆਂ ਸੀਗੀਆਂ ਔਰ ਉਹ ਲੜਕੇ ਉਹਨਾਂ ਦੀ ਕਹਿੰਦੇ ਕਿ ਲੜਕੀ ਸਿੱਖਾਂ ਨੇ ਮਾਰ ਮਕਾਈ ਸੀਗੀ ਉਹ ਲੈ ਗਏ ਸੀਗੇ ਪਤਾ ਨਹੀਂ ਉਸ ਤੋਂ ਬਾਅਦ ਕੀ ਹੋਇਆ ਮਤਲਬ ਹੈ ਕਿ ਇੱਧਰੋਂ ਵੀ ਘੱਟ ਨਹੀਂ ਕੀਤੀ ਜੀ ਬਿਲਕੁਲ ਬਿਲਕੁਲ ਫਿਰ ਉਸ ਤੋਂ ਬਾਅਦ ਜਦੋਂ ਇਹ ਘਟਨਾ ਘਟ ਗਈ ਫਿਰ ਉਹ 271 ਵਾਲੇ ਫਿਰ ਗੁੱਸੇ 'ਚ ਆਏ ਹੋਣੇ ਹਾਂ ਨਹੀਂ ਉਹ ਜੰਗਲੀ ਲੋਕ ਸੀਗੇ ਜੀ ਜੀ ਜੰਗਲੀ ਉਹਨਾਂ ਨੂੰ ਕਹਿੰਦੇ ਸੀ ਜੰਗਲੀ ਠੀਕ ਹੈ ਅੱਛਾ ਉਹ ਸਾਡੇ ਦੋਸਤ ਮਿੱਤਰ ਸੀਗੇ ਮਤਲਬ ਮੇਰੇ ਭਰਾ ਦੇ ਵੱਡਾ ਭਰਾ ਮੇਰਾ ਜਿਹੜਾ ਸ਼ੰਕਰ ਸਿੰਘ ਸੀਗਾ ਉਹਦੇ ਦੋਸਤ ਮਿੱਤਰ ਸੀਗੇ ਜੀ ਉਹਨਾਂ ਨੇ ਉਹਨਾਂ ਵਿਚਾਰਿਆਂ ਦਾ ਤਾਂ ਕੁਛ ਨਹੀਂ ਕੀਤਾ ਜੀ ਅਤੇ ਫਿਰ ਤੁਹਾਡੇ ਚੱਕ 'ਤੇ ਕੋਈ ਹਮਲਾ ਨਹੀਂ ਹੋਇਆ ਸਾਡੇ 'ਤੇ ਕੋਈ ਹਮਲਾ ਨਹੀਂ ਇੱਕ ਵਾਕਿਆ ਯਾਦ ਆਉਂਦਾ ਕਿ ਅਸੀਂ ਇੱਕ ਦਿਨ ਪਹਿਲੇ ਸਾਨੂੰ ਬਾਪੂ ਜੀ ਨੇ ਕਿਹਾ ਵੀ ਸਾਡੇ ਮੇਰੇ ਵੱਡੇ ਭਰਾ ਜਿਹੜੇ ਸੀਗੇ ਉਹ ਵੀ ਮਤਲਬ ਹੈ ਕਿ ਅਸੀਂ ਤਿੰਨ ਭਰਾ ਸੀਗੇ ਅੱਜ ਉਹਨਾਂ ਦੇ ਵੀ ਨਾਮ ਦੱਸ ਦਿਓ ਸਾਰਿਆਂ ਦੇ ਇੱਕ ਤਾਂ ਸ਼ੰਕਰ ਸਿੰਘ ਜੀ ਸੀਗੇ ਤੁਹਾਡੇ ਤੋਂ ਵੱਡੇ ਸ਼ੰਕਰ ਸਿੰਘ ਸੀ ਗੁਰਚਰਨ ਸਿੰਘ ਸੀਗਾ ਅਤੇ ਤੁਸੀਂ ਸੀਗੇ ਹਾਂ ਭੈਣਾਂ ਕਿੰਨੀਆਂ ਸੀ ਦੋ ਭੈਣਾਂ ਸੀਗੀਆਂ ਇੱਕ ਮਾਣੋ ਕੇ ਅੱਛਾ ਇਹਨਾਂ ਦੇ ਮਦਰ ਹਾਂ ਜਿਹੜੇ ਹੁਣ ਕੋਟਕਪੂਰੇ ਰਹਿੰਦੇ ਕੁਲਦੀਪ ਸਿੰਘ ਜੀ ਉਹਨਾਂ ਦੇ ਮਦਰ ਸਮਝਿਆ ਅੱਛਾ ਜੀ ਅਤੇ ਦੂਸਰਾ ਸੀਗੀ ਉਹ ਆਲਰੇਡੀ ਮੈਰਿਡ ਸੀਗੀ ਲੇਕਿਨ ਸਾਡੇ ਕੋਲ ਸੀਗੀ ਉਦੋਂ ਇਹ ਸੀਗਾ ਵੀ ਜਦੋਂ ਅਸੀਂ ਆਏ ਹਾਂ ਸਾਨੂੰ ਇੱਕ ਦਿਨ ਪਹਿਲੇ ਆਰਡਰ ਦਿੱਤਾ ਵੀ ਉਹ ਮਾਂ ਪਿਓ ਨੇ ਵੀ ਪਤਾ ਲਿਆਓ ਉਹਨਾਂ ਦਾ ਸ਼ੰਕਰ ਸਿੰਘ ਦਾ ਔਰ ਚਰਨ ਸਿੰਘ ਦਾ ਇਹ ਅਲੱਗ ਸੀਗੇ ਅੱਛਾ ਇਹ ਕਿਸੇ ਹੋਰ ਚੱਕ 'ਚ ਰਹਿੰਦੇ ਸੀ ਖੇਤੀਬਾੜੀ ਕਰਦੇ ਹੈਗੇ ਇਹ ਵੀ ਨਹੀਂ ਚੱਕ ਕੋਈ ਹੋਰ ਸੀ ਜਾਂ ਤੁਹਾਡੇ ਵਾਲੇ ਚੱਕ 'ਚ ਸੀ ਨਹੀਂ ਇਹ ਕਾਫੀ ਦੂਰ ਸੀਗੇ ਕਿਹੜੇ ਚੱਕ 'ਚ ਰਹਿੰਦੇ ਸੀ ਕਲਾਲੀ ਇੱਕ ਦਿਨ ਪਹਿਲੇ ਪਾਕਿਸਤਾਨ ਤੋਂ ਜਦੋਂ ਅਸੀਂ ਆਏ ਹਾਂ ਯਾਨੀ ਕਿ 20 ਅਗਸਤ ਮਹੀਨੇ 'ਚ ਹੋਏ 20 ਅਗਸਤ ਸੰਨ 1947 ਜੀ ਅਸੀਂ ਚੱਲ ਪਏ ਮੇਰੇ ਪਿਤਾ ਜੀ ਨੇ ਕਿਹਾ ਵੀ ਸ਼ੰਕਰ ਸਿੰਘ ਦਾ ਪਤਾ ਲਿਆਓ ਇਕੱਠੇ ਚੱਲਦੇ ਹੈਗੇ ਉਹਨਾਂ ਨੂੰ ਵੀ ਇੱਥੇ ਲਿਆਓ ਅਤੇ ਅਸੀਂ 4 ਜਣੇ ਸੀਗੇ ਅਤੇ ਅਸੀਂ ਚੱਲ ਪਏ 4 ਜਣੇ ਉਹਨਾਂ ਨੇ ਵੀ ਮਤਲਬ ਹੈ ਕਿ ਕਿਸੇ ਨੂੰ ਮਿਲਣਾ ਹੋਏਗਾ ਕਲਾਲੀ ਪਿੰਡ ਵਿੱਚ ਅਸੀਂ ਇੱਕ ਗੱਗੋਂ ਦੇ ਰਸਤੇ ਗਏ ਔਰ 2 ਪਿੰਡ ਛੱਡ ਕੇ ਅਤੇ ਤੀਸਰੇ 'ਚ ਗਏ ਤਾਂ ਉਹਨਾਂ 'ਚ ਨੂੰ ਸਾਨੂੰ ਦਿਨ ਚੜ੍ਹ ਗਿਆ ਮਤਲਬ ਹੈ ਕਿ ਨੇੜੇ ਵਿੱਚ ਹੀ ਸਾਰਾ ਸਫ਼ਰ ਕਾਫੀ ਸਾਰਾ ਹੋ ਗਿਆ ਅੱਛਾ ਜਦੋਂ ਤੜਕਾ ਹੋਇਆ ਪੌਂ ਫੁੱਟੀ ਤਾਂ ਇੱਕ ਪਿੰਡ ਦੇ ਅਸੀਂ ਵੈਸਟ ਸਾਈਡ 'ਤੇ ਜਾ ਰਹੇ ਸੀਗੇ ਅਤੇ ਕੋਈ ਆਦਮੀ ਆਇਆ ਲੋਟਾ ਉਹਦੇ ਹੱਥ ਵਿੱਚ ਗਿਆ ਤਾਂ ਜੰਗਲ ਪਾਣੀ ਆਇਆ ਹੋਣਾ ਅਤੇ ਸਾਨੂੰ ਦੇਖ ਕੇ ਅਤੇ ਉਹ ਡਰ ਗਿਆ ਇੱਕ ਸਾਡੇ ਕੋਲ ਮਤਲਬ ਹਥਿਆਰ ਸੀਗੇ ਔਰ ਪੱਗਾਂ ਬੰਨੀਆਂ ਸੀ ਹਾਂ ਪੱਗਾਂ ਬੰਨੀਆਂ ਸੀਗੀਆਂ ਸਾਰਦਾਨ ਉਹ ਮੁਸਲਮਾਨ ਸੀਗਾ ਹਾਂ ਉਹ ਮੁਸਲਮਾਨ ਸੀ ਜੀ ਮੁਸਲਮਾਨਾਂ ਦਾ ਪਿੰਡ ਸੀਗਾ ਜੀ ਅੱਛਾ ਉਸਦੇ ਜਾ ਕੇ ਤਾਂ ਰੌਲਾ ਪਾ ਦਿੱਤਾ ਸਿੱਖੜੇ ਆਏ ਹੋਏ ਸਿੱਖੜੇ ਆ ਗਏ ਸਿੱਖ ਨੂੰ ਸਿੱਖੜੇ ਕੀ ਕਹਿੰਦੇ ਸੀ ਅਤੇ ਦਗੜ ਕਰਦੇ ਸਾਰਾ ਕੁਛ ਪਿੰਡ ਸਾਡੇ ਆਲੇ ਦੁਆਲੇ ਹੋ ਗਿਆ
ਅਤੇ ਸਾਨੂੰ ਇਹ ਸੀਗਾ ਪਤਾ ਵੀ ਅਸੀਂ ਲਾਚਾਰ ਹੋ ਗਏ, ਲੇਕਿਨ ਫਿਰ ਵੀ ਹੌਸਲਾ ਇੱਕ ਦੂਜੇ ਨੂੰ ਦਿੱਤਾ ਵੀ ਤਕੜੇ ਹੋ ਜਾਓ, ਤੁਸੀਂ ਮਰਾਂਗੇ ਤਾਂ ਮਾਰ ਕੇ ਮਰਾਂਗਾ। ਅਤੇ ਤੁਸੀਂ ਸੀਗੇ ਚਾਰ ਜਣੇ ਕੌਣ ਕੌਣ, ਇਹ ਵੀ ਦੱਸ ਦਿਓ। ਇੱਕ ਤੁਸੀਂ ਸੀਗੇ, ਇੱਕ ਗੁੱਟੂ ਸੀਗਾ, ਉਹ ਇੱਕ ਹੌਲਦਾਰ ਸ਼ੇਰ ਸਿੰਘ ਦਾ ਜਵਾਈ ਸੀਗਾ ਜੀ, ਇੱਕ ਗੁੱਟੂ ਸੀਗਾ, ਦੋ ਆਦਮੀ ਹੋਰ ਸੀਗੇ। ਠੀਕ ਹੈ। ਅਤੇ ਚੌਥਾ ਮੈਂ ਸੀਗਾ ਜੀ, ਇੱਕ ਆਦਮੀ ਹੋਰ ਸੀਗਾ। ਅਤੇ ਸਾਰਿਆਂ ਕੋਲ ਹਥਿਆਰ ਸੀਗੇ, ਮਤਲਬ ਹਥਿਆਰ ਮਤਲਬ ਡਾਂਗਾਂ ਸੀਗੀਆਂ, ਡਾਂਗਾਂ ਅਤੇ ਟਕੂਏ ਛੇੜੇ ਹੋਏ ਸੀਗੇ ਜੀ। ਅਤੇ ਸਾਰੇ ਆਲੇ ਦੁਆਲੇ ਹੋ ਗਏ, ਇਕੱਠੇ ਹੋ ਗਏ। ਅਤੇ ਇੱਕ ਸਾਡਾ ਜਿਹੜਾ ਗੁੱਟੂ ਸੀਗਾ, ਹੌਲਦਾਰ ਅਮਰ ਸਿੰਘ ਗੁੱਟੂ, ਅਤੇ ਉਹ ਸਿਆਣਾ ਬੰਦਾ ਸੀਗਾ, ਅਤੇ ਉਹ ਕਹਿੰਦਾ ਹੁਣ ਇਹਨਾਂ ਦਾ ਲੜ ਚੱਲ ਸਕਦੇ ਨੇ ਅਤੇ ਚਲੋ ਮਿਹਨਤ ਕਰਕੇ ਦੇਖ ਲੈਂਦੇ। ਉਹ ਕਹਿੰਦੇ ਹੱਥ ਖੜ੍ਹੇ ਕਰਦੇ, ਕਹਿੰਦੇ ਹੱਥ ਖੜ੍ਹੇ ਕਰ ਲਓ, ਅਤੇ ਕਹਿੰਦੇ ਸਾਨੂੰ ਕਹਿੰਦੇ ਬਖਸ਼ ਦਿਓ, ਅਸੀਂ ਭੁੱਲ ਗਏ ਹੈਗੇ ਅਤੇ ਅਸੀਂ ਤਾਂ ਤੁਹਾਨੂੰ ਕੀ ਕਹਿਣਾ ਹੈਗਾ, ਤੁਹਾਨੂੰ ਮਤਲਬ ਇਹ ਕੁਛ ਲਿਖ ਲਿਖਿਆ ਹੋਇਆ ਸੀ। ਠੀਕ ਹੈ। ਅਤੇ ਉਹ ਕਹਿੰਦੇ ਉਹਨਾਂ ਵਿੱਚੋਂ ਇੱਕ ਬਜ਼ੁਰਗ ਸੀਗਾ, ਫੁੱਕੀ ਉਹਦੇ ਹੱਥ ਵਿੱਚ ਵੀ ਸੀਗੀ, ਉਹ ਵੀ ਆ ਗਿਆ। ਤੋ ਉਹ ਕਹਿੰਦਾ ਕੋਈ ਨਾ ਮਾਰਿਓ, ਕੋਈ ਨਾ ਮਾਰਿਓ, ਕੋਈ ਨਾ ਪੁੱਛ ਲੈਣ ਦਿਓ। ਅੱਛਾ। ਤੋ ਅਮਰ ਸਿੰਘ ਨੇ ਗੱਲ ਕੀਤੀ ਵੀ ਅਸੀਂ ਤਾਂ ਆਪ ਮਰੇ ਹੋਏ ਹਾਂ, ਅਸੀਂ ਤਾਂ ਪਿੰਡ ਨੂੰ ਜਾ ਰਹੇ ਸੀਗੇ, ਆ ਕਲਾਲੀ ਨੂੰ ਕਲਾਲੀ ਪਿੰਡ ਹੈਗਾ ਅਤੇ ਇੱਥੇ ਜਾ ਰਹੇ ਸੀਗੇ, ਅਸੀਂ ਕਿਸੇ ਦਾ ਕੀ ਵਿਗਾੜਨਾ ਹੈਗਾ, ਅਸੀਂ ਤਾਂ ਆਪ ਮਰੇ ਹੋਏ ਹੈਗੇ। ਅਤੇ ਉਹ ਕਹਿੰਦੇ ਕੁਝ ਨਾ ਆਖਿਓ ਇਸਨੂੰ, ਕੁਝ ਨਾ ਆਖਿਓ, ਜਾਣ ਦਿਓ। ਅਤੇ ਜਾਣ ਲੱਗੇ ਉਹ ਫਿਰ ਕਹਿੰਦੇ ਬਾਬਾ ਜੀ ਸਾਨੂੰ ਛੱਡਿਆ, ਉਹ ਥੋੜ੍ਹਾ ਜਿਹਾ ਹੋਰ ਆਦਮੀ ਸਾਨੂੰ ਘੇਰ ਲਿਆ ਅਤੇ ਮੁਸ਼ਕਿਲ ਹੋਏਗੀ। ਅਤੇ ਉਹ ਜਿਹੜੇ ਹੁੱਕੀ ਵਾਲਾ ਆਦਮੀ ਸੀਗਾ ਉਹ ਨਾ ਸਾਡੇ ਨਾਲ ਚੱਲ ਪਿਆ। ਸੋ ਪਿੱਛੋਂ ਆਵਾਜ਼ ਆਈ, ਕੋ ਰਹੀਮਿਆ ਮਾਮ ਚਾਚਾ ਰਹੀਮਿਆ, ਉਹ ਨਾਨਕਿਆਂ ਤੋਂ ਤੁਸੀਂ ਆਏ, ਇਹਨਾਂ ਦੇ ਨਾਲ ਤੂੰ ਐਵੇਂ ਇੱਕ ਮਿਕ ਹੋ ਗਿਆ, ਤੇਰੀ ਸੰਗੀ ਕੁੱਟ ਦੇਣਗੇ ਅਤੇ ਮਾਰ ਦੇਣਗੇ ਤੈਨੂੰ। ਅਤੇ ਉਹ ਫਿਰ ਛੱਡ ਕੇ ਸਾਨੂੰ ਚਲੇ ਗਿਆ। ਅਤੇ ਸਾਨੂੰ ਤਿੰਨ ਬੰਦੇ ਤਾਂ ਚਾਰ ਦੋ ਬੰਦੇ ਸੀਗੇ, ਉਹ ਤਾਂ ਅੱਗੇ ਚਲੇ ਗਏ ਅਤੇ ਅਮਰ ਸਿੰਘ ਅਤੇ ਗੁੱਟੂ ਮੈਂ ਵਾਪਸ ਆ ਗਏ। ਅਸੀਂ ਨਰਮਿਆਂ ਦੇ ਖੇਤ ਸੀਗੇ ਉਦੋਂ, ਉਲਟੇ ਮਤਲਬ ਕਿ ਛੁੱਪਦੇ ਗੱਗੋਂ ਪਹੁੰਚੇ। ਅੱਛਾ। ਗੱਗੋਂ ਤੋਂ ਪਹੁੰਚ ਗਏ ਅਤੇ ਫਿਰ ਸਾਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਚੱਕ ਨੰਬਰ 249 ਸੀਗਾ ਸਾਡੇ ਰਸਤੇ ਵਿੱਚ। ਅਤੇ ਅਸੀਂ ਪਹੁੰਚੇ, ਸਾ ਘਰਦਿਆਂ ਨੂੰ ਦਾਸਤਾਨ ਸੁਣਾਏ, ਪਰ ਇੱਦਾਂ ਕੁੱਕ ਕਰਕੇ ਦੂਜੇ ਦਿਨ ਚੱਕੋ ਚੱਕੋ ਛੱਡਤਾ ਪਿੰਡ। ਛੱਡਤਾ ਸਾਰੇ ਪਿੰਡ ਵਾਲੇ ਇਕੱਠੇ ਹੀ ਤੁਰੇ ਹਨ ਜੀ? ਦੇਖੋ ਸਾਰੇ ਪਿੰਡ ਦੇ ਜੋ ਮੁਸਲਮਾਨ ਘਰਾਂ ਤੋਂ ਇਲਾਵਾ ਸਾਰੇ ਪਿੰਡ ਜਿਹੜੇ ਉਸ ਆਪਣਾ ਮਾਲ ਡੰਗਰ ਲੈ ਕੇ ਤਾਂ ਚੱਲ ਪਏ। ਕਿਸ ਕੋਲ ਗੱਡਾ ਸੀਗਾ, ਗੱਡੇ ਦੇ ਉੱਤੇ ਮਤਲਬ ਕਿ ਲੈ ਕੇ ਬਹਿ ਕੇ ਬਜ਼ੁਰਗ ਸੀਗੇ ਉਹਨਾਂ ਨੂੰ ਗੱਡੇ 'ਤੇ ਬਿਠਾ ਲਿਆ ਅਤੇ ਅਸੀਂ ਤਾਂ ਚੱਲ ਪਏ ਨਾਲ। ਤੋ ਮੇਰੇ ਜਦੋਂ ਗਰਾਊਂਡ 'ਚ ਆਏ ਅਤੇ ਬੱਕਰੀਆਂ ਰਹਿ ਗਈਆਂ ਸਾਡੀਆਂ,
अच्छा जी। तो वो भैन मेरी कहती कहती इन्होंने बकरियां तो खोलिया ही नहीं, वो उल्टे पासे जगह खोल, तो फिर मैंने भेजा, मैं बकरियां लेके आया। तो उन्ने चिर न वो जड़े बंदे सीगे वो समान ढोई जाते, अच्छा, एक घर च इकट्ठा करी जाते सीगे कोई पिंड दे मुसलमान। हाँ मुसलमान, तो जंगली सीगे वो तो मुसलमान तो नहीं सीगे, तो उन्होंने पता लग गया कि समान बहुत है, कीमती कीमती समान। तो उस तो बाद वो दिमाग खराब होया, कहते वो सारा कुछ रह गया कर। अच्छा, गगों तक भी मतलब बड़ी मुश्किल ना आए, पैर लग गए और खेत खेत पक्की सड़क थे, बल्दा दे कदे चले नहीं, खुरियाँ लगियाँ नहीं सीगियाँ पैरों में, तो खराब हो गए, तो साडा गड्ढा डग गया। अच्छा, उस तो बाद फिर पैदल ही आए। अच्छा, तो फाजिलका तक आने लिए कितने दिन लगे? फाजिलका दे 3 दिन। अच्छा, और तुहानू पता सफ़र अपना भी की आया सी, राह च केड़ा शहर का सफर? नहीं कोई नहीं आया, पिंड ही सी गए। कोई नहर भी टप्पी सी? नहर दा को पता नहीं लगदा सीगा जी, क्योंकि पक्की सड़क सीगी, पक्की सड़क ते बंदा उत्ते चलदे पए सीगे। अकाड़ा आया होना? अकाड़ा अकाड़ा नहीं चाहे, अकाड़ा नहीं है। अच्छा, गए अकाड़ा पासे रह जांदा जी, ते असी ਕਿਹੜਾ ਦੱਸਿਆ ਸੀ? ਬਹਾਵਲ ਨਗਰ ਨਹੀਂ, ਤੁਸੀਂ ਤਾਂ ਬੂਰਾ ਮੰਡੀ ਦੇ ਜਿਹੜੇ ਸੀਗੇ ਗੱਗੋ? ਨਹੀਂ ਗੱਗੋ ਸੀ, ਗੱਗੋ ਤੋਂ ਚੱਲੇ ਸੀਗੇ ਨਾ ਅਸੀਂ ਜੀ ਜੀ। ਅਤੇ ਫਾਜ਼ਿਲਕਾ ਨੂੰ ਤੁਸੀਂ ਆਏ ਹਾਂ? ਨਹੀਂ, ਹਾਂ ਫਾਜ਼ਿਲਕਾ, ਫਾਜ਼ਿਲਕਾ ਫਾਜ਼ਿਲਕਾ ਰਿਵਰ ਕ੍ਰੋਸ ਕੀਤਾ ਸਤਲੁਜ ਰਿਵਰ। ਠੀਕ ਠੀਕ, ਇਹ ਫਿਰ ਕਿੱਥੇ ਗਾ ਕੇ ਸਾਰੇ ਪਿੰਡ ਵਾਲੇ ਵਿਛੜ ਗਏ? ਕੋਈ ਆਪਣੇ ਪਿੰਡਾਂ ਨੂੰ ਪੁਰਾਣਿਆਂ ਨੂੰ ਚਲ ਗਿਆ, ਕੋਈ ਕਿਤੇ ਚਲ ਗਿਆ? ਉੱਥੇ ਹੀ ਮਤਲਬ ਹੈ ਕਿ ਜਿਹੜੇ ਗੱਡੇ ਸੀ ਨਾ, ਕਿਸੇ ਦਾ ਖਰਾਬ ਹੋ ਗਿਆ, ਕਿਸੇ ਨੇ ਛੱਡ ਦਿੱਤਾ। ਕਹਿੰਦੇ ਹੈ, ਮੈਂ ਯਾਦ ਨਹੀਂ ਮੈਨੂੰ, ਕਹਿੰਦੇ ਹੈ ਕਿ 9 ਮੀਲ ਲੰਬਾ ਕਾਫਲਾ ਸੀਗਾ। ਵਾਹ, 9 ਮੀਲ! 9 ਮੀਲ, ਚਲੋ ਘੱਟੋ ਘੱਟ 2-4 ਕਿਲੋਮੀਟਰ ਤਾਂ ਅਸੀਂ ਚੱਲ ਕੇ ਵੀ ਆਏ, ਤਾਂ ਸਾਨੂੰ ਪਤਾ ਲੱਗ ਗਿਆ ਵੀ ਕਾਫੀ ਲੰਬਾ ਸਫ਼ਰ ਹੈ। ਮਤਲਬ ਕਿੱਦਾਂ ਦੇ ਹਾਲਾਤ ਸੀਗੇ ਲੋਕਾਂ ਦੇ? ਰੋਂਦੇ ਵੀ ਹੋਣੇ ਆ, ਉਦਾਸ ਵੀ ਹੋਣੇ ਆ, ਕਈਆਂ ਦੇ ਰਹਿ ਵੀ ਗਏ ਹੋਣਗੇ ਕੁਝ ਬਜ਼ੁਰਗ ਉੱਧਰ? ਨਹੀਂ ਕੋਈ ਨਹੀਂ ਰਿਹਾ। ਅੱਛਾ, ਕੋਈ ਨਹੀਂ ਰਿਹਾ, ਜਿਨ੍ਹਾਂ ਨੂੰ ਮਤਲਬ ਹੈ ਕਿ ਚੱਲ ਨਹੀਂ ਸਕਦੇ, ਬੁੱਢੇ ਠਹਿਰੇ ਸੀਗੇ, ਉਹਨਾਂ ਨੂੰ ਗੱਡਿਆਂ 'ਤੇ ਬਿਠਾ ਲਿਆ। ਅਤੇ ਉਸ ਤੋਂ ਬਾਅਦ ਫਿਰ ਪਤਾ ਨਹੀਂ ਲੱਗਾ ਕਿ ਕਿਹੜਾ ਪਿੰਡ ਹੈ, ਕਿਉਂਕਿ ਸਾਰਿਆਂ ਪਿੰਡਾਂ ਦੇ ਇਕੱਠੇ ਹੋ ਕੇ ਅਤੇ ਚੱਲੇ ਸੀਗੇ। ਮਤਲਬ ਰਾਹ ਦੇ ਵਿੱਚ ਤੁਸੀਂ ਕਿਸੇ ਕੈਂਪ ਦੇ ਵਿੱਚ ਨਹੀਂ ਰਹੇ? ਨਹੀਂ, ਠੀਕ ਹੈ, ਕੈਂਪ 'ਚ ਗਏ, ਤੁਰਦੇ ਗਏ ਤੁਰਦੇ ਗਏ ਤੁਰਦੇ ਗਏ। ਅੱਛਾ, ਫਾਜ਼ਿਲਕਾ ਆ ਕੇ ਰੁਕੇ? ਫਿਰ ਫਾਜ਼ਿਲਕਾ ਗੱਡੀਆਂ ਆਉਂਦੀਆਂ ਸੀਗੀਆਂ, ਅਤੇ ਸਾਨੂੰ ਉੱਥੇ 4-5 ਦਿਨ ਰੁਕਣਾ ਪਿਆ, ਵੇਟ ਕਰਨਾ ਪਿਆ, ਕਿਉਂਕਿ ਫਸਟ ਕਮ ਫਸਟ ਫਾਜ਼ਿਲਕਾ ਤੋਂ ਫਿਰ ਕੋਟਕਪੂਰੇ ਆਏ। ਕੋਟਕਪੂਰੇ ਤੁਸੀਂ ਆਏ ਇਸੇ ਕਰਕੇ ਕਿ ਤੁਹਾਡੇ ਉੱਥੇ ਨਾਨਕੇ ਸੀਗੇ? ਹਾਂ, ਨਹੀਂ ਨਾਨਕੇ ਤਾਂ ਸਾਡੇ ਲਦਾਈਕੇ ਸੀਗੇ, ਲਦਾਈਕੇ ਮਾਣੂਕਿਆਂ ਦੇ ਕੋਲ ਹੀ ਹੈ ਜੀ ਜੀ। ਅਤੇ ਉੱਥੇ ਜਗ੍ਹਾ ਸਾਡੀ ਆਲਰੇਡੀ ਸੀਗੀ, ਮਕਾਨ ਕਿਰਾਏ 'ਤੇ ਦਿੱਤਾ ਹੋਇਆ ਸੀਗਾ। ਅੱਛਾ ਜੀ, ਸਾਡੇ ਮਾਮਿਆਂ ਦੇ ਨਾਨਕਿਆਂ ਨੇ ਸਾਂਝਾ ਲਿਆ ਹੋਇਆ ਸੀਗਾ 2 ਕਨਾਲ ਜਗ੍ਹਾ ਜੀ ਜੀ। ਔਰ
एक शतीर सिगा मतलब एक छत उत्ते शतीर सिगे ते काफ़ी लंबी दलान सिगा और उत्थे आके असी साढ़े घर में ही लंगर लगा हुआ सी। अच्छा महाराजे ने स्टेट सी ना। हाँ जी हाँ जी। तो महाराजे ने लंगर लगाया हुआ सी ते उत्थे फिर थोड़े दिन बाद एक ही होया कि जदों गार्ड ज़्यादा होया ते शिफ्ट हो गया मतलब है कि मेन रोड ते आ गए क्योंकि असी मतलब है कि आ गए तो घर खाली सीगा ते असी रह गए ते उस तो बाद फिर महाराजे ने लंगर लगाए हुए सीगे उत्थे लंगर दे विच 2 रुपए मिलते होंगे सीगे उदों लंगर दी मतलब है कि सारा दिन रोटी पकानी। अच्छा। ते साड़ियां भैणां 2 सीगियां उन उत्थे लग गई हैं ते फिर शुरू किया रुजगार का काम जी। उन्होंने मतलब है कि गल की क्योंकि मिस बी काकू सिंह एक है सी स्कूल टीचर सी वो भी नाल सी उन्होंने कित जिक्र किया कि मेरे वीर मेरा वीर है यदी पढ़ाई का असर हो रहा तो कहती कल भेज दौ मैं चिट्ठी लिख दाँगी कहती स्कूल के बच्चे एडमिशन मिल जाएगी तो उसने चिट्ठी लिख दी तो उन्हें स्कूल में जाके मैं एडमिट कर लिया। किड़ा स्कूल से इधर ता प्राइमरी मिडल स्कूल उदो मिडल स्कूल नहीं हाई स्कूल कोटकपूरा। हाँ कोटकपूरा। किन्ने का औखे दिन वेखने पे उधरों आके औखे तो मुश्किल सी क्योंकि रोटी का मामला सीगा रोटी लंगर लग्या होया सीगा उस तो बाद विच शिफ्ट हो गया तो नाल ही मतलब है कि जिन्हें कि आउंदे सीगे लोकी आउंदे सीगे उन्होंने लंगर छकाउंदे सी। उस वेले जो तुसीं उधरों इधर आए हैं इधरों मुसलमानों के काफले भी उधर जाते होने तुसीं देखे होने हैं। देखे नहीं देखे तो नहीं कहते पता लगता रहिंदा सीगा पता लगता रहिंदा सीगा और ऑलरेडी जा चुके सी। ठीक है साडे आया तो जिन्ना शुक्र करते हैं असीं कि साडा टाकरा नहीं होया कोई किसी किस्म का रस्ते विच भी नहीं होया कोई प्रॉब्लम नहीं हुई। फिर तुसीं पढ़ लिख के फौज च भर्ती हो गए। हाँ मैं उस तो बाद फिर पूर हाउस मैं किताबें की लोड़ सी जुत्तियां की लोड़ सी कपड़े की लोड़ सी तो महाराजे ने फरीदकोट का महाराजा वो गरीबों वास्ते जो बंदोबस्त सीगा एडमिट करते असी उत्थे चले गए मैं तो उत्थे चले गया तो मेरा भरा जिहड़ा हैगा वो भी आ गया तो शंकर सिंह जिहड़ा मेरा वड्डा भरा सीगा वो अपने सहुरिआं दे नाल उत्थे पिंड चले हुशियारपुर दे जिले चले गए। किहड़े पिंड शंकर सिंह के सहुरे तो पहाड़ा से तो लेकिन जमीन उत अलाट हुई सी। अच्छा शंकर सिंह क्योंकि जितों वाही करके आते थे वो जगह के वास्ते जमीन हूँ उन्होंने फैमिली उत्थे रहती है भतीजे। हाँ अच्छा अबोल
अबो वाले ठीक है उन्होंने फैमिली अबो वाले ताता मेरा गुजर गया जी तो उन्होंने बच्चे रह गए। तुसी कभी ये भी सोचा कि मैं अपने पुराने पिंड बारे लिखा उस यात्रा बारे लिखा हिजरत जड़ी कीती आ एक सौ बिच हाँ ये भी तुसी लिखिया थोड़ा हाँ जी सन 47 का एक वाक्य बिल्कुल बिल्कुल लिखा कलाली हाँ कलाली कलाली पिंड ते कदी मुड़ के मौका नहीं मिले अपना पिंड वेखण दा जिथे जन्म होया जिथे तुसी 10वीं तक नहीं नहीं वैसे सुपने च पिंड आउंदा रहा होना सुपने च भी नहीं आया। अच्छा की गल हुई कोई बहुता ताड़े दिल ने छाला खादा नहीं पुरानी धरती लई नहीं कोई समझ लगी कोई मतलब है कि ऐसा घटना नहीं हुई कि जिथे के मुश्किल हो जी ताड़े बुजुर्ग किन्ना के याद करते रहे बार नू हाँ ये बुजुर्ग तो करते करते तो करते क्योंकि सारा कुछ तो उत्थे रह गया सी गड्ढा भरिया भराया छड़ दिता जिस जगह ते गड्ढा भरिया भराया छड़िया वो केड़ा चक सी पिंडों किन्नी दूर सी पिंड दा तो सानू पता ही नहीं पता ही नहीं क्योंकि जदों छड़िया हैगा तो मेरा मतलब साइकिल सी उत्ते पिया ते देरा हो गया ते पिछे पुलिस वाले सीगे तो आर्मी सीगी जी आर्मी वाले कहंदे ओ बाबा जी पिछे लुट लिया है गया तो तुसी इन्हों बिठाओ बीबियां नू ते साडे कोल बिठाओ ते तुसी काफले ना मिलो। अच्छा पिछे रह गया सी ना साडा गड्ढा मतलब इन्ना वक्त नहीं सी वे तुसी साइकिल भी उतार सको गड्ढे तो नहीं साइकिल तो उतार लिया ठीक है असी तो लेकिन सानू बिठाया नहीं क्योंकि बापू जी ते साढ़े और दो भैणां जी लैके ते गड्डी विच चले गए। अच्छा गड्डी विच असी मैं सीगा ते मेरा भाणजे सीगा एक सीतू ओ छोटा जी होणे ओ तां मैं तो छोटा सीगा जी जी ओ अच्छा असी उतों साइकिल लाया तो साइकिल पंक्चर दे के अच्छा पंजाब जा के नाल काफले दे मिले फिर लभ्या दो दिन तो सानू लभण वास्ते वो मिल गए हो गए लभ्या की माँ प्यो नू अच्छा अच्छा माँ प्यो नू लभना ठीक भैणा भी रोटी जदों मिले तो तड़के रोटी बना के बैठे है तो कहते असी तो सारा कुछ लुटा देता। अच्छा भैन मतलब है कि भरा चले गए वो भी मतलब अलग अलग से तो जोड़ा बंदा नाल सीगा वो भी पिछे रह गया मुंडा तो असी बुबा मार के रोए सब पर पहना बुबा मार के रोए कहती सानू तो सारा कुछ मिल गया उन्होंने ऐ लग्या होना भी हमला हो गया मार दते औखा सफर सीगा जी। चलो कोई हुण 251 ईवी दे नाम अपना सुनेहा दे दो ये वीडियो जदों इंटरनेट ते चढ़नी आ ते उस पिंड दे लोकां ने वेखणी आ बहुते तां इधरों गए होणगे पर फिर भी वो बहुत इंट्रस्ट लेंदे आ ते अक्सर ही वो ये कमेंट भी करते रहेंदे आ भी साडे पिंड दे बजुर्ग लभो साडे पिंड दे बजुर्ग लभो इवें 251 ईवी वालिआं ने देखना भी साडे पिंड दे विच जम्मिआ पलिआ एक बजुर्ग चंडीगढ़ कोल मोहाली ते बैठे आ ते गल्लां कर रहे आ तुसीं कोई सुनेहा दे दो उहनां लोकां नूं कि किन्ना कु पिंड नूं याद करदे आ जां किहड़ी खास जगह तुहानूं पिंड दी याद आउंदी आ कित्थे कि तुहाडा घर सीगा कोई रुख कोई बोर्ड कोई पीलू कोई निम पता नहीं
निम या जड़े दरख्त से वो है भी या वढ़ दते है। एक है इन्हों स्नेहा दे सकता मैं। हाँ स्नेहा दे दो ठीक है। 251 ईबी रहने वाले हो असी मैं बहुत ਤੁਹਾਡਾ ਸ਼ੁਕਰਗੁਜ਼ਾਰ ਹੈ ਕਿ ਤੁਸੀਂ ਠੀਕ ਠਾਕ ਰਹਿ ਰਹੋ ਔਰ ਖੁਸ਼ ਰਹੋ ਔਰ ਹਮੇਸ਼ਾ ਠੀਕ ਠਾਕ ਰਹੋ। ਵਾਹ ਜੀ ਵਾਹ। ਲਓ ਜੀ ਬਜ਼ੁਰਗਾਂ ਦੀਆਂ ਦੁਆਵਾਂ ਅਰਦਾਸਾਂ ਉਸ ਪਿੰਡ ਲਈ ਜਿਹੜਾ ਪਿੰਡ ਇਹਨਾਂ ਨੇ ਛੱਡ ਦਿੱਤਾ ਜਿੱਥੇ ਇਹ ਕਦੀ ਨਾ ਗਏ ਅਤੇ ਨਾ ਜਾਣਾ ਲੇਕਿਨ ਉਸ ਮਿੱਟੀ ਦੇ ਵਿੱਚ ਉਸ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਲਈ ਇਹ ਅੱਜ ਵੀ ਦੁਆਵਾਂ ਦਿੰਦੇ ਆ ਉਹਨਾਂ ਦੀ ਖੁਸ਼ੀ ਦੀ ਕਾਮਨਾ ਕਰਦੇ ਆ ਇਹ ਵੱਡੇ ਦਿਲ ਦੀ ਨਿਸ਼ਾਨੀ ਹੁੰਦੀ ਆ। ਲਓ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਵਕਤ ਦਿੱਤਾ ਗੱਲਾਂ ਕੀਤੀਆਂ ਸ਼ੁਕਰੀਆ ਜੀ।